किया cadenza डैशबोर्ड दो चल खिंच खिंच अलग यार फिल्टर खुलेगा वो 10 की टी कोई दे दे टी दा उस्ताद जी बात है हमारे ये हमारे उस्ताद जी हैं एक फिल्म देखी है यार ਇਹਦਾ ਗਵਿੰਦੇ ਵਾਲੀ ਜਿਹਦੇ ਗਵਿੰਦਾ ਬੜਾ ਗਰੀਬ ਹੁੰਦਾ ਹੈ हाँ ਤੇ ਉਹ ਫਿਰ ਬਾਅਦ ਚੋਂ ਲੜਕੀ ਨੂੰ ਵੀ ਠੀਕ ਯਾਰ ਸਟੇਰਿੰਗ ਥੱਲੇ ਜਾਂਦਾ ਤੇ ਉਹਨੂੰ ਥੱਲੇ ਪਹੁੰਚ ਜਾਣਗੇ ਹੋ ਸਕਦਾ ਸਪੀਕਰ ਦੇ ਆ ਸਾਈਡ ਦੇ ਕੰਨ ਨਾ ਇਹ ਲੱਖੀਆਂ ਹੋਵੇ ਇਹਨੂੰ ਭਾਵੇਂ ਲਾ ਦੇ ਅੱਖਾਂ ਨੂੰ ਦੋਵਾਂ ਨੂੰ ਭਾਵੇਂ ਲਾ ਦੇ ਟੁੱਟਣ ਤੋਂ ਆਵਾਜ਼ ਨਾ ਹੋਵੇ ਕਿਉਂ ਸਟੇਰਿੰਗ ਡੈਸ਼ਬੋਰਡ ਹੈਗਾ ਵਜ਼ਨੀ ਆ ओए इधर आ छाड़ दे कुछ नहीं है वो ओदे ते लोड ही नहीं पैना ਨਹੀਂ ਨਹੀਂ ਇਸਮਾਨ ਉਹ ਬਿਲਕੁਲ ਹੈ ਹਲਕਾ ਹੀ ਮੋਟਰਸਾਈਕਲ ਨਹੀਂ ਹੈਗੀ ਅੱਛਾ ਫੇਰ ਕੋਈ ਮੋਟਰ ਨਹੀਂ ਹੈਗੀ ਹਿਲਿਆ ਤੇਰੀ ਸਾਈਡ ਤੋਂ 12 ਦਾ ਕੋਈ ਨਹੀਂ ਲੱਗਿਆ ਹੋਏਗਾ ਥੱਲੇ ਦੇਖੀ ਕੀ ਇਹ ਲੱਗਿਆ 12 ਦਾ ਮੈਂ ਖਲਾਇਆ ਖੋਲ ਸੋ ਖੋਲ ਜਗ੍ਹਾ ਯਾਰ 12 ਕੌਣ ਸੇ ਨਾ ਇਹ ਹੋਈ आप खुद बैठ जाइए हाँ वापस अंदर ले की हाँ किल्ली आता है या तो हेड ओवर नहीं तो खुद तुम्हारा क्या चलेगा खींचना चीज खराब हो गई ना बस